सत श्री अकाल आदाब दोस्तों, मैं यादविंदर सिंह तूर स्वागत है तुहाडा फेम पंजाबी चैनल दे विच। दोस्तों तुसी जानते ही हो कि असी तुहाडे सन्मुख वक्खो वक्खरे कलाकारां अते फनकारां नूं समय समय से पेश करदे आ रहे हुंदे आ। ते अज असी पहुंचे हाँ मोहाली शहर दे विच, जिथे कि असी एक इहो जिहे फनकार इहो जिहे कलाकार दे नाल अज इंटरव्यू करन पहुंचे हाँ, जिन्हां ने अपनी कला दे नाल अपनी पंजाबी संगीतक इंडस्ट्री दे विच नाम बनाया है। उन्हां दा नाम है जी सिकंदर सलीम। जी हाँ दोस्तों, सिकंदर सलीम एक इहो जिहे फनकार हन, इहो जिहे गायक हन जिन्हां दी आवाज़ हर एक दे दिल दे अंदर उतर जाती है। सो इस तरह नाल असीं अज इन्हां नूं तुहाडे रूबरू करन जा रहे हां। इन्हां दी जिंदगी बारे असीं झात पावांगे, इन्हां दे गायकी सफ़र ते जो ये लिखते आ रहे हैं उन्हां दे सफ़र बारे असीं तुहाडे तुहानूं रूबरू करांगे। तो आओ मुलाकात करते हाँ सिकंदर सलीम दे नाल। स्वागत है तुहाडा सिकंदर जी फेम पंजाबी दे विच। शुक्रिया यादविंदर जी, और मेरे वल्लों भी तुहाडी पूरी टीम का इत्थे मेरे कोले पहुंचण ते बहुत बहुत स्वागत है। तो सारे फेम पंजाबी देख रहे दर्शकों नूं मेरे वल्लों प्यार भरी सत श्री अकाल आदाब नमस्ते। सिकंदर जी, असीं अक्सर तुहानूं यूट्यूब दे उत्ते ते टीवी चैनलों दे उत्ते तुहानूं सुणदे आ रहे हां जी। तुहाडी आवाज़ दे विच इक वक्खरा ही अंदाज़ है, एक वक्खरा ही भारीपन है जो दिल दे विच बैठ जांदा है जी। ते उस पिछे जो राज है वो आपां बाद विच जाणांगे, पर सब तो पहलां अपने स्रोतियां नूं ते सानूं ये दसो कि तुसीं कित्थों दे रहण वाले हो ते तुहाडा बैकग्राउंड की है, ते तुसीं कदों तों म्यूजिक लाइन दे विच कदों तों आए। मेरा जन्म मोगा ज़िले के छोटे जिहे पिंड सेखा खुरद विच होया, ते उत्थे मैं अपना बचपन गुजारिया। बाकी जिहड़ी गाउण दी जां म्यूजिक दी गल है वह मैनूं नहीं याद कि बचपन च मेरी कदों जिहड़ी किलकारी सी उस स्वर दे विच या गाउण दे विच या हेक दे विच तब्दील हो गई। तो मैं सब तो पहला तो अपने माता पिता का बहुत शुक्रगुजार हाँ, अपनी माँ का जिन्हें मैनू जन्म दिता, और उस तो बाद मेरे फादर साहब ने मैनू जनाब मेहरदीन जी जिन्हों अपने मुढ़ले उस्ताद मनदा है, उन्होंने मैनू गाउण की गुड़ती दिती। और मैनू कह सकते हैं कि शुरू च मैनू जिवें पहला कहा कि मैं मुढ़ले उस्ताद उन्होंने मनदा है, उन्होंने मैनू हौली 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 उंगली फड़ के इस फील्ड वल तोरना सिखाया। तो बाकी उस तो अगे चल रहे हैं जिवें परमात्मा तोर रहा, असीं तुरे जा रहे हैं जी। बहुत खूब। सिकंदर जे आपां गल करिए नाम दी जी, तां सिकंदर नाम तुहाडा असल ने नाम सिकंदर ही है जां तुहाडा नाम कुछ होर भी है? ये सिकंदर नाम किसने तुहानूं दिता? बड़ा अच्छा सवाल तुसीं कीता है। असल च मेरा नाम सलीम अख्तर है जी। और मेरे पुराने दोस्त जां मेरे जिहड़े पुराने मैनू सुनने वाले ने मेरे चाहण वाले ने मैनू सलीम अख्तर दे नाम नाल ही जानते ने। मेरी जदों टेप आई है सिकंदर उदों मेरा नाम सिकंदर कीता सी, ते उहदे पिछे काफ़ी गल्लां ने, चलो लंबियां चौड़ियां गल्लां ने। सगा मैनू इस गल का भी यह लगा कि कुछ दोस्तों ने मैनू यह भी कहा कि यार सानू जदों तेरी कैसेट आई है सानू इसी कोई सिकंदर कोई होर है, तो भी साडा तो सलीम है। तो मैं अक्सर ही कहना हुंदा कि मैं तुहाडे वास्ते अज भी सलीम ही हाँ, प्रोफेशनली नेम मैं सिकंदर किया, बट हुण मैं सिकंदर के नाम सलीम भी अटैच करता कि मैं सिकंदर सलीम करता कि जिहड़े पुराने मेरे दोस्त ने मेरे चाहण वाले ने उन्हां नूं भी कोई नाराज़गी ना उन्हां दी मेरे नाल रहे, तो जिहड़े नवें स्रोते ने उन्हां नूं भी कोई नाराज़गी ना रहे जी। बहुत खूब। सिकंदर जी, जे आपां गल करिए तुहाडे इस संगीतक सफ़र दे बारे, तुहाडी आवाज़ मैं पहले ही उसका जिक्र कर चुका कि रूह नूं सकून देण वाली एक आवाज़ है, इस पिछे बहुत ही ज़्यादा मेहनत की भी जरूरत होंदी है। जे आपां कहीए तां तुसीं एक गुरु भी धारिया होएगा इस लाइन दे विच आउण वास्ते, तां उह गुरु कौन हन जिन्हां ने तुहानूं इन्नी वधिया इलम दित्ता इस संगीत दा कि तुहाडे गले नूं तुहाडे कंठ नूं पूरे दुनिया के जो अज दुनिया सुनती है वो जो भी सुनता उन्होंने दिलों के अंदरों आवाज़ उतर जाती है, वो तो गुरु का की नाम है, तो कितों तुम ये इलम लिया? यादविंदर जी, मैं जिमें पहला दस चुके हैं कि मैं मुढ़ले उस्ताद अपने फादर साहब नूं मनदा, क्योंकि वो भी इस लाइन में आना चाहते सी, बट दादा जी इस लाइन पसंद नहीं सी करते। सो मेरे फादर साहब इस फील्ड के नहीं आ सके, और कितना कि उन्हां दे मन च चीज़ सी कि चलो मैं जे नहीं आ सकिया तां कोई तां मेरी फैमिली चों इस म्यूज़िक वल आवे। तो परमात्मा ने बड़ी कृपा की कि मैनू स्वर दा स्वर दी दात दित्ती। सो मैं उस तो बाद पहला मैं अपने फादर साहब मैनू नाल सिखाउंदे रहिंदे कि इस तरह गाओ इस तरह गाओ, है ना।
उस तो बाद स्कूल च चलो बच्चे जिदा बाल सभावां च गाउंदे ने, फिर मेरा कॉलेज का जो सफ़र शुरू होया तो शहीद भगत सिंह कॉलेज कोटकपुरा तो मैं अपनी पढ़ाई की है, तो उत्थे मेरे उस्ताद मैडम अरुणा रणदेव जी और मैडम फूलजीत कौर जिन्हों तो मैं संगीत बारे तालीम मतलब ये संगीत की तालीम ली। तो उस तो बाद जिवें कहते हैं कि सिक्ख्या प्रीख्या दिख्या, बाकी मैं सुन के या देख के जितों भी कुछ मैं सीखने को मिलता, बेशक कोई छोटा जा बच्चा हो, बेशक कोई बुजुर्ग हो, बेशक कोई जवान हो, मैनू मैं अपने अंदर बहुत मैनू खुशी होंगी इस गल की कि मेरे च सीखण की प्रवृत्ति हमेशा रहिंदी है कि जितों भी कुछ थोड़ा सीखने को मिलता तो सीखना चाहिए। कई बार थोड़ा कोई छोटा जा बच्चा ही, मैं तुम्हें एक गल दसदा कि एक बार मनमोहन वारस जी का गीत आया सी धार्मिक, उन्होंने एक सौग सी कि सानू चरना तो करी ना तू दूर दाते। तो मैं टीवी पर देख के गाना गुणगुणा रहा सी, तो मेरी भतीजी शायद उदो तीन साल की, उस तीन चार साल की होएगी तो पाँच साल की होएगी, उन्हें मैंने दसा कहती चाचू कहती तुम ये जो ला रहे हो ना एदा नहीं, ये इदा करके है। तो मैं बड़ी खुशी हुई इस गल की कि यार साढ़े परिवार के संगीत अगे भी आ रहा है। तो मैनू मैं उस तो ये चीज़ सीखी कि यार बहुत अच्छी गल है कि मैंने बच्चे ने चीज़ सिखाती और ये स्वर जरा इदा नहीं इदा लगता। थैंक यू जी, बहुत खूब है सिकंदर जी। यही एक जो वधिया सिंगिंग है जे आप कही कोई कोई भी कला तुहाडे अंदर है, जे तुसीं उस दे विच ही परपक्क होना है तो तुहानू उस दे विच निरंतर निखार लियाउणा बहुत ही जरूरी हुंदा है। अच्छा, मैं एक होर इस दे विषय विच ही सवाल करांगा कि तुसीं गाउंदे तां हो ही बहुत वधिया, लिखण दा भी कोई शौक रखदे हो? हाँ, मैं कदे कदे कह सकदे आं कि कलम कसाई कर लैना। अच्छा, कुछ ना कुछ मैं मेरी टेप दे विच भी एक सौग असी रखिया सी, नैणी अथरू बुल्लां ते होके ने, वो मेरा अपना लिखिया होया सी। ते बाकी मैं अपने आप नूं राइटर नहीं कह सकता कि मैं लिखदा, हाँ कदे कुछ ज़ेहन च आ गया, क्योंकि मैं सब तो इत्थे मैं एक होर गल ऐड करनी चाहुंदा कि सब तो जे म्यूजिक दे विच मैं सब तो ज़्यादा क्रिएटिविटी लिखण वालियां दी मंनदा राइटर दी, क्योंकि जिहड़ा जिहड़ा सिंगर उहदे कोले लिखिया होया गीत है उन्हें गा देना, कंपोजर है उहदे कोले लिखिया होया उन्हें कंपोज कर लेना, म्यूजिक डायरैक्टर है उन्हें गाना कंपोजिशन है उन्हें म्यूजिक उहदा म्यूजिक रेडी कर लेना, बट जिहड़ा लिखण वाला राइटर है उहदे कोले कुछ नहीं है, सिर्फ कोरा कागज़ है ते पेन है। वह पता नहीं कदों परमात्मा ने उहनूं उहदे ज़ेहन दे विच कोई ख्याल पाउणा ते कदों उहने उहनूं कागज़ ते उतारना। और सब तो जिहड़ी ज़्यादा क्रिएटिविटी है वह गीतकार दी मैं मंनदा, तो मैं कदे कदे लिख लैना। मेरा एक काफ़ी टाइम पहला करमजीत अनमोल मेरे बहुत अच्छे मित्र ने, उन्होंने भी एक मेरा गीत गाया सी, सो मैं पिछे जो गाना लिखिया सी मैं अजे वह रिकॉर्ड तो नहीं किया कि वह सीगा, गा के सुनावा या बोल के? जरूर जरूर गाओ। ला के अखियां किते ना अख ला लियो, ऊठां वाले किते नहीं गए, ला के अखियां किते ना अख ला लियो, ऊठां वाले किते नहीं गए, ऐवें नींदरां च पुन्नू ना गवा लियो, ओए ऊठां वाले किते नहीं गए, ला के अखियां किते ना अख ला लियो, ऊठां वाले किते नहीं गए। इदां कदे कदे कोई तुहाडे ज़ेहन च गल आउंदी है तां मैं लिख लैना। सो मैं अपने आप नूं मैं तां हले गायक भी नहीं मनदा, तो गीतकार तां चलो मैं है ही नहीं, तो मैं तां इह कहिंदा कि हर एक बंदे नूं हर रोज़ अपना किताबां वाला बस्ता जिवें बच्चे लैके निकलते ने उवें निकलना चाहिए एक स्टूडेंट बन के, तां ही तुसीं शाम नूं कुछ ना कुछ सीख के आओगे। खाली भांडे दे विच कुछ ना कुछ चीज़ पाई जा सकती है, भरे हुए कुछ नहीं पैंदा। सो अपने आप नूं जे खाली करके चलोंगे तां ही कुछ तुहाडे अंदर आवेगा। बिल्कुल सही गल है सिकंदर जी तुहाडी, कि जे आपां सीखण दी कुछ मंशा रखदे हां जिवें आपां पहले ही गल कर चुके हां कि तुसीं ताइयों कुछ ना कुछ अपना नाम बना सकदे हो, दुनिया दे विच चार लोकां दे विच तुहाडी पहचान होएगी, इस तों बगैर तुहानूं कोई जानेगा नहीं। अच्छा, एक गल, तुहाडा गाना आया सी हरफ चीमा जी, उन्होंने हरफ दित्ते सी उस गाने नूं, एक सीगा उह उसदे बोल सन रोटी जोगे हैगे आ वे पुत गोली मार के, उह हरफ चीमा जी ने दित्ते सी। हाँ जी, ते उह गाने नूं चलो हरफ उस दे विच जो हरफ चीमा जी ने हरफ दिते ने उस गाने नूं बहुत ही बाकमाल सी, बहुत खूब सी, पर जो गाया
ਉਸ ਦੇ ਆਵਾਜ਼ ਆਈ ਹੈ ਜੋ ਇੱਕ ਅੰਦਰੋਂ ਆਪਾਂ ਕਹਿ ਸਕਦੇ ਹਾਂ ਕਿ ਹਾਂ ਉਹ ਮੁੰਡੇ ਦੀ ਜਾਂ ਉਹ ਸੋਰੀ ਮਾਪਿਆਂ ਦੀ ਉਹਨਾਂ ਦੀ ਆਵਾਜ਼ ਹੈ ਜੋ ਅੰਦਰੋਂ ਆ ਰਹੀ ਹੈ, ਉਹ ਅੰਦਰ ਉੱਤਰ ਗਈ ਹੈ। ਆਪਣੇ ਹਰੇਕ ਚਾਹੇ ਨੌਜਵਾਨ ਉਸਨੂੰ ਸੁਣ ਰਿਹਾ, ਉਸਦੇ ਅੰਦਰ ਉਹ ਘਰ ਕਰ ਗਈ। ਉਹ ਗਾਣਾ ਕਿਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਹਰਫ ਜੀ ਨੇ ਤੁਹਾਨੂੰ ਚੂਜ਼ ਕਰਕੇ ਤੁਹਾਨੂੰ ਦਿੱਤਾ, ਇਸ ਦੇ ਬਾਰੇ ਆਪਣੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਕੁਛ ਚਾਨਣਾ ਪਾਓ। ਯਾਦਵਿੰਦਰ ਜੀ, ਉਹ ਜਿਹੜਾ ਪ੍ਰੋਜੈਕਟ ਸੀ ਸਿਕੰਦਰ, ਉਹਦੇ 'ਤੇ ਸਾਡੀ ਬਹੁਤ ਮਿਹਨਤ ਹੋਈ। ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਅਤੇ ਹਰਫ ਅਸੀਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਉਸ ਪ੍ਰੋਜੈਕਟ 'ਤੇ ਬੈਠ ਕੇ ਕੰਮ ਕਰਦੇ ਸੀ। ਕਰੀਬ ਅਸੀਂ ਇੱਕ ਸਾਲ ਦੇ ਵਿੱਚ ਉਹ ਮੈਟਰ ਰੈਡੀ ਕੀਤਾ, ਅਤੇ ਉਹ ਜਿਹੜਾ ਗਾਣਾ ਸੀ ਉਹਦਾ ਮੈਨੂੰ ਇਹ ਵੀ ਯਾਦ ਹੈ ਕਿ ਕਈ ਚੀਜ਼ਾਂ ਮੈਂ ਹਰਫ ਨੂੰ ਕਹਿੰਦਾ ਸੀ ਕਿ ਨਹੀਂ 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 ਹਰਫ ਇੱਦਾਂ ਨਹੀਂ, ਇਹਨੂੰ ਇੱਦਾਂ ਲਿਖ, ਇਹਨੂੰ ਆਹ ਲਾਈਨ ਨੂੰ ਇੱਦਾਂ ਚਾਹੀਦਾ, ਆਹ ਸ਼ਬਦ ਇਹਦੇ 'ਚ ਨਹੀਂ ਆਉਣਾ ਚਾਹੀਦਾ। ਕਿਉਂਕਿ ਮੈਂ ਉਸ ਗਾਣੇ ਨੂੰ ਇਹ ਸੋਚ ਰਿਹਾ ਸੀ ਕਿ ਉਹ ਗਾਣਾ ਕੋਈ ਇਹ ਨਾ ਹੋਵੇ ਕਿ ਉਹਨਾਂ ਪ੍ਰਦੇਸੀਆਂ ਵਾਸਤੇ ਆ ਜਿਹੜੇ ਕੈਨੇਡਾ ਅਮੈਰੀਕਾ ਜਾਂ ਹੋਰ ਬਾਹਰਲੇ ਮੁਲਕਾਂ 'ਚ ਰਹਿੰਦੇ ਨੇ, ਉਹ ਜਿਵੇਂ ਆਪਾਂ ਕਹਿ ਦਿੰਦੇ ਕਿ ਕੰਧੋਲੇ ਪ੍ਰਦੇਸ਼, ਜਿਹੜਾ ਤੁਹਾਡੇ ਕੋਲ ਨਹੀਂ ਆ ਬੰਦਾ, ਉਹ ਬੇਸ਼ੱਕ ਨਾਲ ਦੇ ਪਿੰਡ ਬੈਠਾ ਜਾਂ ਨਾਲ ਦੇ ਕਮਰੇ 'ਚ ਬੈਠਾ। ਕਈ ਵਾਰੀ ਨਾਲ ਦੇ ਕਮਰੇ 'ਚ ਬੈਠੇ ਹਾਂ ਤੁਹਾਡੇ ਵਾਸਤੇ ਪ੍ਰਦੇਸ਼ ਹੁੰਦਾ। ਜਿਵੇਂ ਅੱਜ ਫੈਮਿਲੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜੀਆਂ ਟੈਕਨੀਕਸ ਆਈਆਂ ਨੇ, ਸਾਇੰਸ ਨੇ ਬਹੁਤ ਵੱਡੀਆਂ ਵੱਡੀਆਂ ਸਾਨੂੰ ਚੀਜ਼ਾਂ ਦਿੱਤੀਆਂ ਨੇ, ਮੋਬਾਈਲ ਹੈ, ਇੰਟਰਨੈੱਟ ਹੈ, ਬਟ ਮੈਨੂੰ ਇਹ ਲੱਗਦਾ ਕਿ ਇਹਨਾਂ ਨਾਲ ਜਿਹੜੇ ਦੂਰ ਸੀਗੇ ਲੋਕ ਉਹ ਤਾਂ ਨੇੜੇ ਹੋ ਗਏ, ਪਰ ਜਿਹੜੇ ਨੇੜੇ ਨੇ ਉਹ ਦੂਰ ਹੋ ਗਏ। ਅੱਜ ਕੱਲ੍ਹ ਤੁਸੀਂ ਦੇਖਦੇ ਹੋ ਕਿ 5-7 ਦੋਸਤ ਜਾਂ ਪਰਿਵਾਰ ਬੈਠਾ ਹੈ ਤਾਂ ਆਪੋ ਆਪਣੇ ਮੋਬਾਈਲ 'ਤੇ ਲੱਗੇ ਹੋਏ, ਉਹ ਨੇੜੇ ਹੋ ਕੇ ਵੀ ਇੱਕ ਦੂਜੇ ਤੋਂ ਦੂਰ ਨੇ, ਹੈ ਨਾ। ਅਤੇ ਬਾਕੀ ਜਿਹੜੀ ਗਾਣੇ ਦੀ ਗੱਲ ਹੈ, ਗਾਣਾ ਅਸੀਂ ਕਾਫ਼ੀ ਇਹਦੇ 'ਤੇ ਮਿਹਨਤ ਕੀਤੀ ਕਿ ਇੱਦਾਂ ਚਾਹੀਦਾ ਇੱਦਾਂ ਚਾਹੀਦਾ, ਔਰ ਜਦੋਂ ਇਹ ਰਿਕਾਰਡ ਹੋਇਆ ਤਾਂ ਮੇਰੇ ਮਿੱਤਰ ਪਰਮ ਢਿੱਲੋਂ ਵੀ ਉਸ ਵੇਲੇ ਉਹ ਬੰਬੇ ਐਡੀਟਰ ਨੇ ਫਿਲਮਾਂ ਦੇ ਵਿੱਚ ਉੱਥੇ ਸੀਗੇ, ਉਹਨਾਂ ਨੇ ਮੈਨੂੰ ਬਹੁਤ ਚੀਜ਼ਾਂ ਦੱਸੀਆਂ ਕਿ ਇਹਨੂੰ ਐਂ ਚਾਹੀਦਾ। ਇੱਕ ਇਹਦੇ ਵਿੱਚ ਇੱਕ ਸ਼ਬਦ ਯੂਜ਼ ਕੀਤਾ ਕਿ ਪੁੱਤਾ ਗੋਲੀ ਮਾਰ ਕਮਾਈਆਂ, ਮੈਂ ਪੁੱਤਰਾ ਕਹਿ ਰਿਹਾ ਸੀ, ਉਹ ਕਹਿੰਦਾ ਪੁੱਤਰਾ ਨਹੀਂ ਪੁੱਤਾ ਕਹਿ, ਕਿ ਜਿਹੜੀਆਂ ਬਜ਼ੁਰਗ ਲੇਡੀਜ਼ ਨੇ ਨਾ ਉਹ ਜਦੋਂ ਜਿਹੜੀਆਂ ਉਹਨੇ ਉਹ ਪੁੱਤਰਾ ਨਹੀਂ ਉਹ ਪੁੱਤਾ ਕਹਿੰਦੀਆਂ ਨੇ, ਔਰ ਪੁੱਤਾ ਅਤੇ ਪੁੱਤਰਾ ਦੇ ਵਿੱਚ ਬਹੁਤ ਡਿਫਰੈਂਟ ਬਹੁਤ ਫਰਕ ਹੈ, ਔਰ ਉਹਦੇ ਵਿੱਚ ਜਿਹੜਾ ਦਰਦ ਹੈ ਉਹ ਉਹਦੇ ਵਿੱਚ ਨਹੀਂ ਆਉਂਦਾ, ਪੁੱਤਰਾ 'ਚ ਨਹੀਂ ਆਉਂਦਾ। ਅਤੇ ਇਹ ਗੀਤ ਔਰ ਮੈਨੂੰ ਦੱਸਦੇ ਆ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ ਗਾਣਾ ਜਦੋਂ ਮੈਂ ਗਾ ਰਿਹਾ ਸੀ ਤਾਂ ਮੈਂ ਲਿਟਰਲੀ ਮੇਰਾ ਰੋਣ ਨਿਕਲ ਗਿਆ। ਸਾਨੂੰ ਵਿੱਚ ਰਿਕਾਰਡਿੰਗ ਰੋਕ ਕੇ ਹਨੀਫ ਭਾਈ ਕਰ ਰਹੇ ਸੀ ਰਿਕਾਰਡਿੰਗ, ਗੁਰਮੀਤ ਸਿੰਘ ਦਾ ਮਿਊਜ਼ਿਕ ਸੀ ਉਹਦੇ 'ਚ, ਤਾਂ ਉਹ ਕਹਿੰਦੇ ਕੀ ਹੋਇਆ, ਮੈਂ ਕਿਹਾ ਵੀ ਮੈਨੂੰ ਥੋੜ੍ਹੀ ਦੇਰ ਵਾਸਤੇ ਨਾ ਬ੍ਰੇਕ ਦੇ ਦਿਓ ਵੀ ਮੈਂ, ਕਿਉਂਕਿ ਉਹ ਗਾਣੇ ਦੇ ਵਿੱਚ ਇੱਕ ਲਾਸਟ ਅੰਤਰੇ ਦੇ ਵਿੱਚ ਇੱਕ ਜਦੋਂ ਨਾਂ ਵਾਲਾ ਜਿਹੜਾ ਅੰਤਰ ਹੈ ਹਰਫ ਚੀਮੇ ਦੇ ਨਾਮ ਵਾਲਾ, ਉਹਦੇ ਸੀਗਾ ਕਿ ਚੀਮੇ ਕਿਉਂ ਨਹੀਂ ਸੁਣਦਾ ਵੀ ਉਹ ਮਾਵਾਂ ਦੀਆਂ ਦੁਹਾਈਆਂ ਨੂੰ, ਉਹਦੇ 'ਚ ਇੱਕ ਨਾ ਜਰਕ ਜਿਹਾ ਆਇਆ ਹੋਇਆ, ਹੂਕ ਜੀ ਆਈ ਹੋਈ ਹੈ, ਉਹ ਕੁਦਰਤੀ ਆ ਗਈ ਸੀ, ਜਿੱਦਾਂ ਮੇਰਾ ਗਲ ਭਰਿਆ ਆ ਅਤੇ ਉਹ ਕੁਦਰਤੀ ਆ ਗਈ, ਤਾਂ ਗੁਰਮੀਤ ਭਾਅ ਜੀ ਕਹਿੰਦੇ ਕਿ ਯਾਰ ਇੱਦਾਂ ਹੀ ਰੱਖਣੀ ਹੈ, ਇਹ ਓਰੀਜਨਲ ਆ ਗਈ ਇੱਦਾਂ ਹੀ ਰੱਖਣੀ, ਇਹਨੂੰ ਆਪਾਂ ਚੇਂਜ ਨਹੀਂ ਕਰਨਾ। ਅਤੇ ਤੁਸੀਂ ਸਭ ਨੇ ਉਹਨੂੰ ਪਿਆਰ ਦਿੱਤਾ, ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਚੰਗੇ ਗੀਤਾਂ ਨੂੰ ਪਿਆਰ ਕਰਨ ਵਾਲੇ ਵੀ ਹੈਗੇ। ਮੈਂ ਇਹ ਅਰਜ਼ ਕਰਾਂਗਾ ਕਿ ਤੁਸੀਂ ਉਸਦੀਆਂ ਦੋ ਲਾਈਨਾਂ ਪਲੀਜ਼ ਆਪਣੇ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ, ਉਸੇ ਫੀਲ ਦੇ ਨਾਲ, ਕਿਉਂਕਿ ਉਹ ਫੀਲ ਆਉਣਾ, ਉਹ ਦਰਦ ਆਉਣਾ, ਉਹ ਸਿਰਫ ਤੁਸੀਂ ਹੀ ਭਰ ਸਕਦੇ ਹੋ। ਪੰਜਾਬ ਦੇ ਗਿਣੇ ਚੁਣਵੇਂ ਸਿੰਗਰ ਦੇ ਆਪਾਂ ਜੇ ਅੱਜ ਕਹਿ ਲਈਏ ਤਾਂ ਬਹੁਤ ਹੀ ਘੱਟ ਸਿੰਗਰ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਫੀਲ ਨੂੰ ਤੁਹਾਨੂੰ ਸ਼ੋਅ ਕਰ ਦੇਣ, ਇਸ ਤਰ੍ਹਾਂ ਦੇ ਫੀਲ ਨੂੰ ਲੋਕਾਂ ਨੂੰ ਅਹਿਸਾਸ ਦਵਾ ਦੇਣ। ਉਹ ਗਾਣਾ ਚੰਦ ਲਾਈਨਾਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਸਾਂਝਾ ਕਰੋ। ਮਾਮਾਣ ਨਿਤਾਣ ਹੈ ਪੁੱਤਰਾਂ ਦਾ, ਨਹੀਂ ਕੋਈ ਰਿਸ਼ਤਾ ਮਾਂ ਦੇ ਸਾਕ ਵਰਗਾ, ਪੁੱਤਰ ਭਾਵੇਂ ਜ਼ਮਾਨੇ ਦਾ ਵਲੀ ਹੋਵੇ, ਨਹੀਂ ਜੇ ਮਾਂ ਦੇ ਪੈਰ ਦੀ ਖਾਕ ਵਰਗਾ। ਆਊਂਗਾ ਛੇਤੀ ਕਹਿੰਦਾ ਸੀ ਆ ਜਾਵੇ ਪੁੱਤਰਾ, ਸਾਹੀ ਨਾ ਮੁੱਕ ਜਾਣ ਤੂੰ ਫੇਰਾ ਪਾ ਜਾਵੇ ਪੁੱਤਰਾ, ਹਏ ਸਾਹੀ ਨਾ ਮੁੱਕ ਜਾਣ ਤੂੰ ਫੇਰਾ ਪਾ ਜਾਵੇ ਪੁੱਤਰਾ, ਖਬਰੇ ਤੂੰ ਕਦ ਦੇਖੇਗਾ, ਖਬਰੇ ਤੂੰ ਕਦ ਦੇਖੇਗਾ, ਮੇਰੇ ਪੈਰਾਂ ਦੀਆਂ ਬਿਆਈਆਂ ਨੂੰ, ਰੋਟੀ ਜੋਗੇ ਹੈਗੇ ਆਵੇ ਗੋਲੀ ਮਾਰ ਕਮਾਈਆਂ ਨੂੰ, ਰੋਟੀ ਜੋਗੇ ਹੈਗੇ ਆਵੇ ਗੋਲੀ ਮਾਰ ਕਮਾਈਆਂ ਨੂੰ, ਵੇ ਪੁੱਤਾ ਗੋਲੀ ਮਾਰ ਕਮਾਈਆਂ ਨੂੰ।
ਸਿਕੰਦਰ ਜੀ ਮੇਰਾ ਸਲੂਟ ਹੈ ਤੁਹਾਨੂੰ, ਬਹੁਤ ਹੀ ਵਧੀਆ। ਦੋਸਤੋ ਇਹੋ ਜਿਹੀ ਗਾਇਕੀ ਨੂੰ ਅੱਜ ਸਾਂਭਣ ਦੀ ਲੋੜ ਹੈ, ਇਹੋ ਜਿਹੇ ਗਾਇਕਾਂ ਨੂੰ ਸਾਂਭਣ ਦੀ ਲੋੜ ਹੈ। ਪਤਾ ਨਹੀਂ ਕਿਉਂ ਅੱਜ ਸਿਕੰਦਰ ਜੀ ਬਹੁਤ ਹੀ ਵੱਡੀ ਆਪਣੇ ਪੰਜਾਬ ਦੀ ਖਾਸ ਤੌਰ 'ਤੇ ਤ੍ਰਾਸਦੀ ਹੈ ਕਿ ਲੋਕ ਜੋ ਆਪਣੇ ਯੂਥ ਹੈ ਉਹ ਭਟਕ ਚੁੱਕੇ ਆ, ਉਹਨਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਹੈ, ਚੰਗੀ ਗਾਇਕੀ ਦੀ ਸਮਝ ਨਹੀਂ ਹੈ, ਚੰਗੇ ਬੋਲਾਂ ਦੀ ਸਮਝ ਨਹੀਂ ਹੈ, ਅਤੇ ਉਹ ਹੋਰ ਹੀ ਪਾਸੇ ਨੂੰ ਤੁਰੇ ਜਾ ਰਹੇ ਨੇ ਕਿ ਉਹ ਮਾੜੀ ਗਾਇਕੀ ਨੂੰ ਅਤੇ ਡੀ ਜੇ ਵਾਲੇ ਜੋ ਕਿ ਸੌਂਗ ਆਉਂਦੇ ਨੇ ਅੱਜ ਕੱਲ੍ਹ ਉਹਨਾਂ ਨੂੰ ਹੀ ਪ੍ਰਫੁੱਲਿਤ ਕਰਨ ਦੇ ਵਿੱਚ ਜੁੜੇ ਹੋਏ ਹਨ। ਮੈਂ ਇਸ ਬਾਰੇ ਵਧਾਈ ਦਿੰਦਾ ਹਾਂ ਕਿ ਤੁਸੀਂ ਪੰਜਾਬੀ ਸੰਗੀਤ ਇੰਡਸਟਰੀ ਦੇ ਵਿੱਚ ਤੁਹਾਡੇ ਵਰਗੇ ਜੋ ਫਨਕਾਰ ਨੇ ਉਹ ਮੌਜੂਦ ਹਨ, ਅਤੇ ਹੁਣ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਆਪਣੇ ਆਉਣ ਵਾਲੇ ਟਰੈਕਸ ਬਾਰੇ ਜ਼ਰੂਰ ਦੱਸੋ। ਆਉਣ ਵਾਲੇ ਕੁਛ ਟਰੈਕ ਅਸੀਂ ਜਿਹੜੇ ਕਰ ਰਹੇ ਹਾਂ, ਕੁਛ ਤਾਂ ਲਈ ਕੀ ਕਹਿ ਸਕਦੇ ਹਾਂ ਕਿ ਆਪਾਂ ਤਿਆਰੀ 'ਚ ਨੇ। ਇੱਕ ਗਾਣਾ ਅਸੀਂ ਜਲਦੀ ਰਿਲੀਜ਼ ਕਰਨ ਲੱਗੇ ਹਾਂ, ਮੈਂ ਰੋਮੈਂਟਿਕ ਟਰੈਕ ਹੈ ਗੁਰਬਿੰਦਰ ਮਾਨ ਦਾ ਲਿਖਿਆ ਹੋਇਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਸਿਖਰ ਇਸ਼ਕ ਦੀ ਛੋਣ ਨੂੰ ਮੇਰਾ ਜੀ ਕਰਦਾ, ਸਿਖਰ ਇਸ਼ਕ ਦੀ ਛੋਣ ਨੂੰ ਮੇਰਾ ਜੀ ਕਰਦਾ, ਤੇਰੇ ਪਿਆਰ 'ਚ ਪਾਗਲ ਹੋਣ ਨੂੰ ਮੇਰਾ ਜੀ ਕਰਦਾ, ਤੇਰੇ ਪਿਆਰ 'ਚ ਪਾਗਲ ਹੋਣ ਨੂੰ ਮੇਰਾ ਜੀ ਕਰਦਾ। ਤੂੰ ਹੋਵੇਂ ਮੈਂ ਹੋਵਾਂ ਤੇ ਕੋਈ ਹੋਰ ਹੋਵੇ ਨਾ, ਇੱਥੋਂ ਤੱਕ ਕਿ ਸਾਹਾਂ ਦਾ ਵੀ ਸ਼ੋਰ ਹੋਵੇ ਨਾ, ਹੁਣ ਤੈਨੂੰ ਤੈਥੋਂ ਖੋਣ ਨੂੰ ਮੇਰਾ ਜੀ ਕਰਦਾ, ਤੇਰੇ ਪਿਆਰ 'ਚ ਪਾਗਲ ਹੋਣ ਨੂੰ ਮੇਰਾ ਜੀ ਕਰਦਾ, ਤੇਰੇ ਪਿਆਰ 'ਚ ਪਾਗਲ ਹੋਣ ਨੂੰ ਮੇਰਾ ਜੀ ਕਰਦਾ। ਫਿਰ ਤੋਂ ਬਹੁਤ ਹੀ ਖੂਬ, ਬਹੁਤ ਜੋ ਤੁਸੀਂ ਇਸ ਸੁਰ, ਜੋ ਤੁਹਾਨੂੰ ਇਸ ਦੀ ਪੂਰਾ ਇਲਮ ਹੈ, ਜੋ ਤਾਲੀਮ ਹੈ ਇਸ ਦੇ ਸੁਰਾਂ ਦੀ, ਇਹ ਅੱਜ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਇਸ ਦੀ ਬਹੁਤ ਹੀ ਅੱਜ ਦੇ ਸਮੇਂ ਦੇ ਵਿੱਚ ਘਾਟ ਹੈ, ਬਹੁਤ ਜ਼ਿਆਦਾ ਘੱਟ ਸਿੰਗਰ ਨੇ। ਅੱਛਾ ਸਿਕੰਦਰ ਜੀ, ਤੁਹਾਡੀ ਆਵਾਜ਼ ਜੇ ਦੇਖਿਆ ਜਾਵੇ ਤਾਂ ਤੁਹਾਡੀ ਪਿੱਠ ਵਰਤੀ ਜੋ ਸੰਗੀਤ ਹੁੰਦਾ ਹੈ ਜਾਂ ਸਿੰਗਰ ਹੁੰਦੇ ਨੇ ਫਿਲਮਾਂ ਦੇ ਵਿੱਚ ਆਪਾਂ ਦੇਖੀਏ ਤਾਂ ਉਹਨਾਂ ਦੀ ਆਵਾਜ਼ ਨਾਲ ਬਿਲਕੁਲ ਹੀ ਸੂਟ ਕਰਦੀ ਹੈ, ਅਤੇ ਹੁਣ ਤੱਕ ਤੁਹਾਨੂੰ ਕੋਈ ਇਸ ਤਰ੍ਹਾਂ ਨਾਲ ਪੰਜਾਬੀ ਫਿਲਮ ਇੰਡਸਟਰੀ ਲਈ ਕੋਈ ਔਫਰ ਹੋਈ ਹੈ ਕਿ ਇਸ ਫਿਲਮ ਦੇ ਵਿੱਚ ਤੁਸੀਂ ਗਾਣਾ ਗਾਇਆ ਹੋਵੇ, ਜਾਂ ਫਿਰ ਅੱਗੇ ਕੋਈ ਇਨ ਫਿਊਚਰ ਤੁਹਾਨੂੰ ਇਸ ਤਰ੍ਹਾਂ ਦੀ ਔਫਰ ਹੋਵੇ ਕਿ ਤੁਸੀਂ ਫਿਲਮ ਦੇ ਵਿੱਚ ਪਿੱਠਵਰਤੀ ਸਿੰਗਰ ਵਜੋਂ ਗਾਉਣਾ ਹੋਵੇ? ਆਉਣ ਵਾਲੇ ਹੈਗੇ ਨੇ ਕੁਛ ਗਾਣੇ ਫਿਲਮਾਂ ਦੇ ਵਿੱਚ ਵੀ, ਅਤੇ ਪਿੱਛੇ ਜਿਹੇ ਇੱਕ ਫਿਲਮ ਆਈ ਸੀ ਗੱਦਾਰ ਹਰਭਜਨ ਮਾਨ ਜੀ ਦੀ, ਉਹਦੇ ਵਿੱਚ ਮੈਂ ਔਰ ਹਰਭਜਨ ਜੀ ਔਰ ਇੱਕ ਹੋਰ ਸਾਡੇ ਬਹੁਤ ਸੁਰੀਲੇ ਸਿੰਗਰ ਨੇ ਗੁਰਸ਼ਰਨ, ਉਹਨਾਂ ਨੇ ਅਸੀਂ ਤਿੰਨਾਂ ਨੇ ਮਿਲ ਕੇ ਇੱਕ ਗੀਤ ਗਾਇਆ ਸੀ ਕਿ ਕਿਹੜਾ ਬੰਨ ਮਾਰੂ ਯਾਰੋ ਵਗਦੇ ਦਰਿਆਵਾਂ ਨੂੰ, ਉਹਦੇ ਵਿੱਚ ਵੀ ਮੈਂ ਆਪਣੀ ਆਵਾਜ਼ ਦਿੱਤੀ ਸੀ, ਅਤੇ ਅੱਗੇ ਵੀ ਆਉਣ ਵਾਲੇ ਸਮੇਂ 'ਚ ਵੀ ਕੁਛ ਹੈ ਨੇ ਫਿਲਮਾਂ ਦੇ ਪ੍ਰੋਜੈਕਟ ਜਿਹੜੇ ਆਪਾਂ ਹਾਲੇ ਨਹੀਂ ਡਿਸਕਸ ਕਰ ਸਕਦੇ, ਅਤੇ ਉਹ ਆਉਣ 'ਤੇ ਆਪ ਸਭ ਨੂੰ ਪਤਾ ਲੱਗ ਜਾਣਾ। ਅੱਜ ਦੇ ਸੰਗੀਤਕ ਦੌਰ ਦੇ ਵਿੱਚ ਯੂਥ ਲਈ ਤੁਹਾਡਾ ਇੱਕ ਮੈਸੇਜ ਦੇ ਤੌਰ 'ਤੇ ਜੇ ਕਹੀਏ ਤਾਂ ਤੁਹਾਡਾ ਕੀ ਸੰਦੇਸ਼ ਹੋਵੇਗਾ ਅੱਜ ਦੇ ਯੂਥ ਨੂੰ, ਕਿਉਂਕਿ ਯੂਥ ਆਪਾਂ ਪਹਿਲਾਂ ਵੀ ਇਹ ਗੱਲ ਕਰ ਚੁੱਕੇ ਹਾਂ ਕਿ ਵੱਡੀ ਤ੍ਰਾਸਦੀ ਹੈ ਬਹੁਤ ਵੱਡੀ ਕਿ ਅਸਲ ਕਲਾ ਨੂੰ ਉਹ ਪਹਿਚਾਣ ਨਹੀਂ ਰਹੇ, ਜੋ ਸਾਡਾ ਮੰਤਵ ਹੈ ਫੇਰ ਪੰਜਾਬੀ ਦਾ ਦੋਸਤੋ, ਸਾਡਾ ਮੰਤਵ ਹੈ ਕਿ ਅਸੀਂ ਅਸਲ ਕਲਾ ਨੂੰ ਤੁਹਾਡੇ ਦਰਸ਼ਕਾਂ ਦੇ ਰੂਬਰੂ ਕਰ ਸਕੀਏ, ਅਤੇ ਅਸੀਂ ਅੱਜ ਸਿਕੰਦਰ ਜੀ ਨਾਲ ਵੀ ਇਸੇ ਸਿਲਸਿਲੇ ਦੇ ਵਿੱਚ ਇੰਟਰਵਿਊ ਕਰ ਰਹੇ ਹਾਂ। ਤੁਹਾਡਾ ਅਸਲ ਜੋ ਕਲਾਕਾਰ ਹੋ ਤੁਸੀਂ, ਜੋ ਤੁਹਾਨੂੰ ਸੁਰਾਂ ਦਾ ਗਿਆਨ ਹੈ, ਤੁਹਾਡਾ ਯੂਥ ਲਈ ਜਾਂ ਆਉਣ ਵਾਲੇ ਜੋ ਨਵੇਂ ਸਿੰਗਰ ਨੇ ਉਹਨਾਂ ਨੂੰ ਇੱਕ ਮੈਸੇਜ ਦੇ ਤੌਰ 'ਤੇ ਤੁਸੀਂ ਕੀ ਕਹਿਣਾ ਚਾਹੋਗੇ, ਚੰਦ ਲਫ਼ਜ਼ਾਂ ਦੇ ਵਿੱਚ ਕਹਿ ਲਓ? ਦੇਖੋ ਮੈਸੇਜ ਜਾਂ ਕੋਈ ਮੈਸੇਜ ਆਪਾਂ ਦੇ ਸਕਦੇ ਹਾਂ, ਬਟ ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਕੋਈ ਇਹਨਾਂ ਨੂੰ ਸਿੱਖਿਆ ਦੇ ਸਕਦਾ ਆਉਣ ਵਾਲੇ ਸਮੇਂ ਵਾਸਤੇ ਜਾਂ ਕੁਛ, ਹੈ ਨਾ, ਮੈਂ ਆਪਣੇ ਆਪ ਨੂੰ ਇਸ ਕਾਬਿਲ ਨਹੀਂ ਸਮਝਦਾ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜਿਵੇਂ ਆਪਾਂ ਖਾਣਾ ਚੰਗਾ ਖਾਣਾ ਚਾਹੁੰਦੇ ਹਾਂ ਤਾਂ ਕੋਸ਼ਿਸ਼ ਕਰੋ ਕਿ ਸਾਡਾ ਜਿਹੜਾ ਸੰਗੀਤ ਹੈ ਜਾਂ ਸਾਡੇ ਜਿਹੜੇ ਗੀਤ ਨੇ ਉਹ ਹੈਲਥੀ ਹੋਣ, ਉਹ ਵੀ ਆਪਾਂ ਨੂੰ ਹੈਲਦੀ ਖਾਣਾ ਜਿੱਦਾਂ ਆਪਾਂ ਖਾਣਾ ਚਾਹੁੰਦੇ ਹਾਂ ਤਾਂ ਹੈਲਦੀ ਮਿਊਜ਼ਿਕ ਸੁਣੋ ਔਰ ਹੈਲਦੀ ਗੀਤ ਹੋਣ, ਚੰਗੀ ਸੋਚ ਵਾਲੇ ਗੀਤ ਹੋਣ ਜਿਹੜੇ ਕੁਛ ਅੱਗੇ ਤੁਹਾਨੂੰ ਸੇਧ ਦੇਣ। ਜਿੱਦਾਂ ਗੁਰਦਾਸ ਭਾਅ ਜੀ ਨੇ ਬਹੁਤ ਟਾਈਮ ਪਹਿਲਾਂ ਗੀਤ ਗਾਇਆ ਸੀ ਕਿ ਚੜ੍ਹਦੀ ਜਵਾਨੀ ਕਿੱਧਰ ਜਾ ਰਹੀ ਹੈ, ਹੈ ਨਾ, ਅਤੇ ਇੱਕ ਮਨਮੋਹਨ ਵਾਰਸ ਜੀ ਦਾ ਇੱਕ ਸ਼ੇਅਰ ਹੈ, ਮੈਨੂੰ ਪ੍ਰੋਪਰ ਸ਼ੇਅਰ ਨਹੀਂ ਯਾਦ, ਪਰ ਉਹਦੇ ਵਿੱਚ ਇੱਕ ਲਾਈਨ ਹੈ ਮੰਗਲ ਦਾ ਲਿਖਿਆ ਹੋਇਆ ਕਿ ਸ਼ਰਮ ਮਾਰੂਗੀ ਬੜੀ ਜਦ ਬੱਚਿਆਂ ਨੇ ਜੱਫੀ ਪਾਈ ਸਫੈਦੇ ਨੂੰ ਬੋੜ ਕਹਿ ਕੇ, ਅਤੇ ਇਹ ਨਾ ਹੋਵੇ ਕਿ ਆਉਣ ਵਾਲੀਆਂ ਨਸਲਾਂ
ਸਾਡੀਆਂ ਦਰਖਤਾਂ ਨੂੰ ਵੀ ਭੁੱਲ ਜਾਣ। ਜਿੱਦਾਂ ਐਗਰੀਕਲਚਰ ਔਰ ਕਲਚਰ ਇਹਦਾ ਸੰਭਾਲਣਾ ਔਰ ਇਹਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਸੋ ਮੇਰੀ ਬੇਨਤੀ ਹੈ ਕਿ ਚੰਗਾ ਸੁਣੋ, ਚੰਗਾ ਪੜ੍ਹੋ। ਇੱਕ ਪੜ੍ਹਨ ਦੀ ਬਹੁਤ ਕਮੀ ਹੈ, ਲਿਟਰੇਚਰ ਆ ਜਿਹੜਾ ਆਰਟਿਸਟ ਨੂੰ, ਕਲਾਕਾਰ ਨੂੰ, ਲਿਖਣਾ ਹੈ ਚਾਹੇ ਪੜ੍ਹਨ ਵਾਲਾ ਹੈ ਚਾਹੇ ਕੋਈ ਗਾਉਣ ਵਾਲਾ ਹੈ, ਉਹਨੂੰ ਲਿਟਰੇਚਰ ਜ਼ਰੂਰ ਪੜ੍ਹਨਾ ਚਾਹੀਦਾ। ਸਾਹਿਤ ਦੀ ਬਹੁਤ ਜ਼ਿਆਦਾ ਕਮੀ ਮੈਨੂੰ ਲੱਗਦਾ ਹੈ ਕਿ ਰਹਿੰਦੀ ਹੈ, ਕਿਤੇ ਨਾ ਕਿਤੇ ਪੜ੍ਹਦੇ ਨਹੀਂ ਹੈ ਅੱਜ ਕੱਲ੍ਹ ਦੇ ਬੱਚੇ। ਕਿ ਤੁਸੀਂ ਇੱਕ ਆਪਣਾ ਰੂਟੀਨ ਬਣਾਓ ਕਿ ਯਾਰ ਸ਼ਾਮ ਨੂੰ ਮੈਂ ਸੌਣ ਵੇਲੇ ਇੱਕ ਜਾਂ ਦੋ ਪੇਜ ਕਿਸੇ ਨਾ ਕਿਸੇ ਬੁੱਕ ਦੇ ਮੈਂ ਪੜ੍ਹ ਕੇ ਪੈਣਾ। ਕੋਈ ਅੱਛੀ ਬੁੱਕ ਤੁਸੀਂ ਆਪਣੇ ਘਰ ਰੱਖੋ ਅਤੇ ਉਹਨੂੰ ਜ਼ਰੂਰ ਪੜ੍ਹੋ, ਇਹ ਬਹੁਤ ਜ਼ਰੂਰੀ ਹੈ। ਬਸ ਇਹੀ ਮੇਰਾ ਸੁਨੇਹਾ ਕਿ ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਜਵਾਨੀ ਜ਼ਿੰਦਗੀ ਵਾਰ ਵਾਰ ਨਹੀਂ ਮਿਲਦੀ। ਅਸੀਂ ਇੱਕ ਗਾਣਾ ਮੈਂ ਸਟੇਜਾਂ 'ਤੇ ਅਕਸਰ ਹੀ ਗਾਉਣਾ, ਰਿਕਾਰਡ ਵੀ ਕਰਾਂਗੇ ਕਿ ਬੱਲੇ ਉਹ ਜਵਾਨਾਂ ਸ਼ਾਬਾ ਉਹ ਜਵਾਨਾਂ, ਕੀ ਖਾਣਾ ਚਾਹੀਦਾ ਅਤੇ ਕੀ ਖਾਈ ਜਾਂਦਾ, ਹੈ ਨਾ। ਔਰ ਸਾਡੇ ਪੰਜਾਬ ਦੀ ਜੋ ਅਸੀਂ, ਸਾਡਾ ਪੰਜਾਬ ਜਾਣਿਆ ਜਾਂਦਾ ਪੂਰੀ ਦੁਨੀਆ 'ਚ ਇੱਕ ਹੈਲਥੀ ਫੂਡ ਕਰਕੇ, ਖਾਣ ਪੀਣ ਕਰਕੇ, ਦੁੱਧ ਘਿਓ ਮੱਖਣ, ਅਤੇ ਅਸੀਂ ਉਹਨਾਂ ਤੋਂ ਦੂਰ ਹੋ ਰਹੇ ਹਾਂ ਅਤੇ ਪਤਾ ਨਹੀਂ ਕਿਹੜੀਆਂ ਚੀਜ਼ਾਂ ਦੇ ਨੇੜੇ ਹੋ ਰਹੇ ਹਾਂ। ਉਹ ਕੁਛ ਸਮੇਂ ਦਾ ਸਰੂਰ ਹੈ, ਕੁਛ ਸਮੇਂ ਦੀ ਖੁਮਾਰੀ ਹੈ, ਪਰ ਸਾਨੂੰ ਖੁਮਾਰੀ ਸਾਡੇ ਜੋ ਪੈਗੰਬਰਾਂ ਨੇ, ਸਾਡੇ ਰਹਿਬਰਾਂ ਨੇ, ਸਾਡੇ ਗੁਰੂ ਸਾਹਿਬਾਂ ਨੇ ਕਿਹਾ ਕਿ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਸਾਨੂੰ ਨਾਮ ਦੀ, ਆਪਣੇ ਕੰਮ ਦੀ, ਉਹਦੇ ਨਾਲ ਸਾਨੂੰ ਇਸ਼ਕ ਹੋਣਾ ਚਾਹੀਦਾ। ਅਤੇ ਇਹ ਜਿਹੜੇ ਛੋਟੀਆਂ ਚੀਜ਼ਾਂ ਨੇ, ਜਿਹੜੀਆਂ ਥੋੜ੍ਹੇ ਸਮੇਂ ਦਾ ਸਰੂਰ ਦੇਣ ਵਾਲੀਆਂ ਚੀਜ਼ਾਂ ਨੇ, ਇਹਨਾਂ ਤੋਂ ਬਚਣਾ ਚਾਹੀਦਾ। ਬਸ ਇਹੀ ਮੇਰਾ ਸੁਨੇਹਾ ਹੈ। ਸੋ ਦੋਸਤੋ, ਬਹੁਤ ਹੀ ਵਧੀਆ ਸਿਕੰਦਰ ਸਲੀਮ ਜੀ ਨੇ ਸੁਨੇਹਾ ਦਿੱਤਾ ਹੈ। ਇੱਕ ਗੱਲ ਇਹਨਾਂ ਨੇ ਬਹੁਤ ਹੀ ਵਧੀਆ ਆਖੀ ਹੈ ਕਿ ਅੱਜ ਦਾ ਨੌਜਵਾਨ ਹੈ ਜੋ ਸਾਹਿਤ ਤੋਂ ਪਛੜ ਰਿਹਾ, ਜੋ ਸਾਹਿਤ ਨੂੰ ਪੜ੍ਹਨ ਤੋਂ ਇਨਕਾਰ ਕਰ ਰਿਹਾ ਹੈ। ਇਹ ਗੱਲ ਬਹੁਤ ਹੀ ਜ਼ਿਆਦਾ ਮਾਇਨੇ ਰੱਖਦੀ ਹੈ ਕਿ ਜੋ ਵਿਅਕਤੀ ਜਾਂ ਜੋ ਯੂਥ ਹੈ ਉਹ ਸਾਹਿਤ ਨਹੀਂ ਪੜ੍ਹ ਰਿਹਾ, ਉਸ ਨੂੰ ਚੰਗੀ ਕਲਾ ਜਾਂ ਫਨਕਾਰਾਂ ਦੀ ਪਹਿਚਾਣ ਨਹੀਂ ਹੋਵੇਗੀ। ਇਹ ਵੀ ਬਹੁਤ ਵੱਡੀ ਸੱਚਾਈ ਹੈ। ਅਤੇ ਇਸੇ ਤਰ੍ਹਾਂ ਨਾਲ ਅਸੀਂ ਤੁਹਾਡੇ ਅੱਗੇ ਪੇਸ਼ ਕਰਦੇ ਹੁੰਦੇ ਹਾਂ ਕਿ ਤੁਸੀਂ ਅਸਲ ਕਲਾ ਨੂੰ ਵੇਖ ਸਕੋ, ਅਸਲ ਫਨਕਾਰਾਂ ਨੂੰ, ਉਹਨਾਂ ਦੀ ਕਲਾ ਨੂੰ ਮਾਣ ਸਕੋ। ਅਤੇ ਸਿਕੰਦਰ ਜੀ, ਸਿਕੰਦਰ ਸਲੀਮ ਜੀ ਅੱਜ ਸਾਡੇ ਨਾਲ, ਇਹਨਾਂ ਨੇ ਇੰਟਰਵਿਊ ਕੀਤੀ, ਫੇਮ ਪੰਜਾਬੀ ਚੈਨਲ 'ਤੇ ਆਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਿਕੰਦਰ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਫੇਮ ਪੰਜਾਬੀ ਵਿੱਚ ਆਉਣ 'ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਯਾਦਵਿੰਦਰ ਤੂਰ ਜੀ, ਔਰ ਤੁਹਾਡੇ ਨਾਲ ਆਏ ਜਿਹੜੇ ਤੁਹਾਡੇ ਦੋਸਤ, ਤੁਹਾਡੇ ਸਾਥੀ, ਤੁਹਾਡੀ ਟੀਮ ਦੇ ਮੈਂਬਰ, ਪੂਰੀ ਟੀਮ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਅਤੇ ਦੁਬਾਰਾ ਫਿਰ ਸਾਰੇ ਫੇਮ ਪੰਜਾਬੀ ਵੈੱਬ ਚੈਨਲ ਦੇਖਣ ਵਾਲੇ, ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ। ਚੰਗਾ ਸੁਣਦੇ ਰਹੋ, ਚੰਗਾ ਪੜ੍ਹਦੇ ਰਹੋ ਅਤੇ ਚੰਗਾ ਗਾਉਂਦੇ ਰਹੋ। ਬਹੁਤ ਬਹੁਤ ਮਿਹਰਬਾਨੀ। ਸੋ ਦੋਸਤੋ, ਇਹ ਹਨ ਸਿਕੰਦਰ ਸਲੀਮ ਜੀ ਜਿਨ੍ਹਾਂ ਦੇ ਨਾਲ ਅਸੀਂ ਹੁਣ ਗੱਲਬਾਤ ਕੀਤੀ। ਇਹਨਾਂ ਦੇ ਟਰੈਕ ਤੁਸੀਂ ਆਲਰੇਡੀ ਪੰਜਾਬੀ ਸੰਗੀਤਕ ਇੰਡਸਟਰੀ ਦੇ ਵਿੱਚ ਜੋ ਕਿ ਬਹੁਤ ਹੀ ਮਕਬੂਲ ਹੋਏ ਹਨ ਉਹ ਸੁਣ ਚੁੱਕੇ ਹੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹਨਾਂ ਨੇ ਅੱਜ ਸਾਨੂੰ ਰੋਮਾਂਟਿਕ ਸੌਂਗ ਵੀ ਸੁਣਾਇਆ ਹੈ ਉਹ ਆਉਣ ਵਾਲੇ ਸਮੇਂ ਦੇ ਲਈ ਤਿਆਰ ਹੈ, ਇਹਨਾਂ ਵੱਲੋਂ ਗਾਣਾ ਤਿਆਰ ਹੈ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਉਸ ਨੂੰ ਸੁਣੋਗੇ। ਅਤੇ ਇਸੇ ਤਰ੍ਹਾਂ ਇਹਨਾਂ ਨੂੰ ਪਿਆਰ ਦਿੰਦੇ ਰਹੋ, ਇਹਨਾਂ ਦੀ ਆਵਾਜ਼ ਨੂੰ ਸੁਣਦੇ ਰਹੋ। ਅਸੀਂ ਵੀ ਇਸ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਕਦ ਇਹਨਾਂ ਦਾ ਇਹ ਟਰੈਕ ਮਾਰਕੀਟ ਵਿੱਚ ਆਏਗਾ ਅਤੇ ਅਸੀਂ ਉਸਨੂੰ ਸੁਣ ਸਕੀਏ। ਦੋਸਤੋ, ਇੱਕ ਅਹਿਮ ਜਾਣਕਾਰੀ ਮੈਂ ਤੁਹਾਨੂੰ ਹੋਰ ਦੇਣਾ ਚਾਹੁੰਦਾ ਕਿ ਅਸੀਂ ਆਪਣੀ ਵੈਬਸਾਈਟ ਜੋ ਕਿ www.famepunjabi.com ਲਾਂਚ ਕਰ ਦਿੱਤੀ ਹੈ। ਤੁਸੀਂ ਸਾਡੀ ਇਸ ਵੈਬਸਾਈਟ ਦੇ ਉੱਤੇ ਜਾ ਕੇ ਹਰ ਤਰ੍ਹਾਂ ਦਾ ਪ੍ਰੋਗਰਾਮ ਵੇਖ ਸਕਦੇ ਹੋ, ਇੰਟਰਵਿਊਜ਼, ਸੈਲੀਬ੍ਰਿਟੀ ਇੰਟਰਵਿਊਜ਼ ਜੋ ਅਸੀਂ ਕਰਦੇ ਹਾਂ, ਨਾਲ ਦੀ ਨਾਲ ਸਾਡਾ ਖਬਰਾਂ ਦਾ ਸੈਸ਼ਨ ਹੈ ਜੋ ਨਿਊਜ਼ ਸੈਗਮੈਂਟ ਹੈ, ਤੁਸੀਂ ਉਹ ਵੀ famepunjabi.com 'ਤੇ ਵੇਖ ਸਕਦੇ ਹੋ। ਨਾਲ ਦੀ ਨਾਲ ਕੁਝ ਸ਼ੋਰਟ ਮੂਵੀਜ਼ ਜਾਂ ਕੁਝ ਇਸ ਤਰ੍ਹਾਂ ਮੈਸੇਜ ਦੇਣ ਵਾਲੀਆਂ ਮੂਵੀਜ਼ ਨੇ ਉਹ ਵੀ ਤੁਸੀਂ ਇਸ ਸਾਈਟ ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦ ਤੁਸੀਂ ਸਾਨੂੰ ਮੈਸੇਜ ਕਰਦੇ ਹੋ, ਸਾਨੂੰ ਰਿਪਲਾਈ ਕਰਦੇ ਹੋ, ਅਤੇ ਅਸੀਂ ਇਸੇ ਤਰ੍ਹਾਂ ਆਸ ਕਰਦੇ ਹਾਂ ਕਿ ਤੁਸੀਂ ਇਨ ਫਿਊਚਰ ਵੀ ਅੱਗੇ ਜਾ ਕੇ ਵੀ ਸਾਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋਗੇ, ਸਾਡੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋਗੇ। ਅਤੇ ਫੇਮ ਪੰਜਾਬੀ ਦੇ ਇਸ ਐਪੀਸੋਡ ਨੂੰ ਅਸੀਂ ਇੱਥੇ ਹੀ ਸਮੇਟਦੇ ਹਾਂ, ਅਤੇ ਅਸੀਂ ਨਵੇਂ ਫਨਕਾਰ ਅਤੇ ਨਵੇਂ ਕਲਾਕਾਰ ਨੂੰ ਲੈ ਕੇ ਤੁਹਾਡੇ ਦਰਮਿਆਨ ਬਹੁਤ ਹੀ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਦਵਿੰਦਰ ਸਿੰਘ ਤਿਊਰ ਅਤੇ ਸਮੁੱਚੀ ਫੇਮ ਪੰਜਾਬੀ ਟੀਮ ਨੂੰ ਦਿਓ ਇਜਾਜ਼ਤ। ਧੰਨਵਾਦ।